ਕੰਡੇ ਜਿਹੇ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ। ਇਹਨੂੰ ਨਾ ਆਪਾਂ ਨੇ ਕਿਸੇ ਚੀਜ਼ ਦੇ ਨਾਲ, ਚਾਕੂ ਦੇ ਨਾਲ ਜਾਂ ਛੁਰੀ ਨਾਲ, ਕਿਸੇ ਵੀ ਚੀਜ਼ ਨਾਲ ਨਾ ਆਪਾਂ ਨੇ ਇਹਨਾਂ ਨੂੰ ਉਤਾਰ ਲੈਣਾ। ਉਤਾਰ ਕੇ ਤਵੇ 'ਤੇ ਕਿਸੇ ਵੀ ਚੀਜ਼ ਦੇ ਆਪਾਂ ਨੇ ਇਹਨੂੰ ਨਾ ਕੜਾਹੀ ਦੇ ਵਿੱਚ ਜਾਂ ਤਵੇ ਦੇ ਵਿੱਚ ਪਾ ਕੇ ਇਹਦੀ ਰਾਖ ਬਣਾ ਲੈਣੀ, ਇਹਦੀ ਸੁਆਹ ਬਣਾ ਲੈਣੀ ਇਹਨੂੰ ਜਲਾ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਇਹ ਭੁੰਨ ਗਏ ਹਨ, ਚੰਗੀ ਤਰ੍ਹਾਂ ਭੁੰਨੇ ਗਏ, ਰਾਖ ਬਣ ਗਈ, ਰਗੜ ਲੈਣੀ ਹੈ ਚੰਗੀ ਤਰ੍ਹਾਂ। ਰਗੜ ਕੇ ਇਹਨੂੰ ਤੁਸੀਂ ਰੋਜ਼ਾਨਾ ਰਾਤ ਨੂੰ ਜਿਹੜੇ ਬੰਦੇ ਨੂੰ ਵੀ, ਕਿਸੇ ਔਰਤ ਨੂੰ, ਕਿਸੇ ਮਰਦ ਨੂੰ, ਬੱਚੇ ਨੂੰ, ਜਿਹਨੂੰ ਵੀ ਮਤਲਬ ਖੰਘ ਆ, ਬਹੁਤ ਜ਼ਿਆਦਾ ਖਾਂਸੀ ਹੋਈ ਆ, ਠੀਕ ਹੈ, ਤਾਂ ਤੁਸੀਂ ਇਹਦਾ ਅੱਧਾ ਚਮਚਾ ਪਾਊਡਰ ਦਾ ਅਤੇ 1 ਚਮਚਾ ਸ਼ਹਿਦ ਦਾ ਮਿਕਸ ਕਰਕੇ ਰਾਤ ਨੂੰ ਪੈਣ ਲੱਗੇ। ਜਿਹੜੇ ਤਾਂ ਹੈਗੇ ਨੇ 20 ਸਾਲ ਤੋਂ 15 ਸਾਲ ਤੋਂ ਉੱਪਰ ਵਾਲੇ ਅੱਧਾ ਚਮਚਾ ਲੈ ਸਕਦੇ ਨੇ। 1 ਚਮਚਾ ਸ਼ਹਿਦ ਦਾ ਪਾ ਕੇ ਇਹਨੂੰ ਆਪਾਂ ਨੇ ਉਹਦੇ ਵਿੱਚ ਮਿਕਸ ਕਰਕੇ ਖਾ ਕੇ ਰਾਤ ਨੂੰ ਪੈ ਜਾਣਾ। ਇੱਕ ਖੁਰਾਕ ਦੇ ਨਾਲ ਹੀ ਮੇਰੇ ਦੋਸਤੋ ਤੁਹਾਡੀ ਖਾਂਸੀ ਬਿਲਕੁਲ ਖਤਮ ਹੋ ਜਾਊਗੀ। ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ, ਸਟੀਰੋਇਡ, ਹੋਰ ਪਤਾ ਨਹੀਂ ਕੀ ਕੁਛ